यस बेटे, आपां लेख स्टार्ट करते हैं पुस्तकां दा महत्व। इत्थे पहले एक कोटेशन लिखो, कोई कोटेशन दस सकदा पुस्तकां दा महत्व ते, जां पुस्तकां दी चोण, जां पुस्तकां साडा सच्चा साथी। किसी भी फॉर्म विच लेख आ सकदा, जां जीवन विच पुस्तकां दा स्थान, पुस्तकां दी महानता। की कोटेशन बनावांगे? पहला सिंपल जी कोटेशन बनाओ, एकलता दा साथी पुस्तकां, जां मनुख दा सच्चा साथी पुस्तकां। एकलता दा साथी पुस्तकां, जदों कोई इंसान इकल्ला है ना, तां उहदा साथी की है? पुस्तकां। ते पुस्तकां मनुख दा सच्चा साथी ने, सच्चा साथी। होर भी बहुत सारियां कोटेशन आपां जदों पुस्तकां दे लाभ करने हैं ना, उहदे विच वख-वख महान लोकां ने ना पुस्तकां दे बारे वख-वख विचार दस्से ने। तुहाडी बुक दे विच वी लेख होएगा, पेज देख लेना अपनी बुक दे अकॉर्डिंग, ठीक है? ग्रामर बुक 80 नंबर ते लेख हैगा, शायद अपनी न्यू बुक दे अकॉर्डिंग देख लेना किन्ने नंबर ते लेख है। इंट्रोडक्शन पैरा लिखो, ये भी एक अपने आप च कोटेशन ही है, इंट्रोडक्शन पैरा। ये तुहाडी बुक च नहीं होएगा। ज्ञान ही ईश्वर है, ज्ञान ही सच है, ज्ञान ही आनंद है, ज्ञान ही मुक्ति है। ज्ञान जो कितों प्राप्त होना अपन पुस्तकों तो, ज्ञान ही ये जान पछाण जाना बेटे, ज्ञान ही ईश्वर है। इंट्रोडक्शन पैरा, ज्ञान ही ईश्वर है भी ना लगाओ जे तुक बनानी है तो। ज्ञान ईश्वर है, ज्ञान सच है, ज्ञान ही सच है, और ज्ञान ही आनंद है, ज्ञान ही लास्ट वर्ड की बोलिया बेटे मैं, ज्ञान ही मुक्ति है। बच्चे तुसी टाइमली ज्वाइन क्यों नहीं करते? हैवेश है, लीजा, उनाइसा, बच्चे रेगुलर रिया करो बेटे। क्लियर हो गया बेटे? ज्ञान ही आनंद है, ज्ञान ही मुक्ति है। ठीक है बच्चे, हुण आपां इंट्रोडक्शन पैरे च गल करिए कि ज्ञान प्राप्ति दे साधन किहड़े ने। पुस्तकां ज्ञान प्राप्ति दा सब तो महत्वपूर्ण साधन है, सब तो महत्वपूर्ण साधन है। सैर सपाटे तो भी आपां नूं ज्ञान प्राप्त हुंदा है, ठीक है ना? आपां कहिंदे आ ना कि सैर सपाटे भी साडे जिंदगी च बहुत जरूरी ने, उहनां तों भी की है ज्ञान प्राप्त हुंदा है। पर पुस्तकां जदों पढ़दे आ तां पुस्तकां तों सानूं श्रेष्ठ ते सस्ता साधन प्राप्त हुंदा है ज्ञान दा। पुस्तकां साडा इक करिश्माकारी विरसा हन। इंट्रोडक्शन पैरे लो, विरसा ने एक ज्ञान दा भंडार हन, ज्ञान दा भंडार है। इस विच महान व्यक्तियां दे, महापुरखां दे, सूफी कवियां दे, संता महात्मा दे ज्ञान अते तजर्बा इस विच इकत्तर होया होया। जिस तरह शरीर नूं चलाउण लई कादी जरूरत हुंदी है बटे, दस सकते हो? शरीर नूं चुस्त फुर्त रखने लई खुराक की जरूरत है ना, उस तरह साड़ी आत्मा की तृप्ति लई, साड़े ज्ञान की तृप्ति दे लई की जरूरी है? पुस्तकां पढ़नी, ठीक है? साड़ी आत्मा नूं तृप्त करदियां ने, साड़े ज्ञान की भुख नूं मिटाउंदियां ने। जिस तरह शरीर दे अंदर सानूं भुख लगती है तो आपां खुराक की जरूरत है, पानी जीवन का आधार है, साड़े शरीर में चुस्ती फुर्ती लियाउण लई जरूरी है ना कि खुराक चाहिए है। तो साढ़े आत्मा की खुराक की है ज्ञान। ज्ञान कितों प्राप्त होना? पुस्तकों तो, ठीक है बच्चे? हुण आपां गल करिए नैक्सट पुस्तकों का महत्व। ये तो असी जान पछाण, पुस्तकों का महत्व, महत्व लिखो बेटे। पुस्तकां साडियां सच्चा मार्गदर्शन करन वालियां हन, सच्चा मार्गदर्शक करदियां ने पुस्तकां, सच्चा मार्गदर्शक करदियां हन।
ਕਿਸੇ ਵਿਦਵਾਨ ਦਾ ਇਹ ਵਿਚਾਰ ਹੈ, ਜੌਨਸਨ ਦਾ ਵਿਚਾਰ ਹੈ, ਅੰਗਰੇਜ਼ੀ ਦਾ ਵਿਦਵਾਨ ਹੋਇਆ, ਤੁਸੀਂ ਤਦ ਤੱਕ ਵਿਦਵਾਨ ਨਹੀਂ ਬਣ ਸਕਦੇ ਜਦ ਤੱਕ ਤੁਸੀਂ ਪੜ੍ਹਨਾ ਪਸੰਦ ਨਹੀਂ ਕਰਦੇ। ਠੀਕ ਹੈ, ਅੱਛੇ ਲਿਸਨਰ ਹੋ ਸਕਦੇ ਹੋ, ਤੁਸੀਂ ਸਰੋਤੇ ਬਣ ਸਕਦੇ ਹੋ, ਪਰ ਸਰੋਤੇ ਵੀ ਉਹੀ ਬਣ ਸਕਦੇ ਜਿਹੜੇ ਪਾਠਕ ਹੋਣ। ਪਾਠਕ ਹੋਣਾ ਪਹਿਲਾਂ ਜ਼ਰੂਰੀ ਹੈ। ਪੁਸਤਕਾਂ ਸਾਡੇ ਮਨ ਨੂੰ ਰੋਸ਼ਨ ਕਰਦੀਆਂ ਹਨ, ਸਾਡੇ ਦਿਮਾਗ ਨੂੰ ਰੋਸ਼ਨ ਕਰਦੀਆਂ ਨੇ, ਸਾਡੇ ਸਾਨੂੰ ਜਿਉਣ ਦੀ ਜਾਂਚ ਸਿਖਾਉਂਦੀਆਂ ਨੇ। ਇਹ ਮਹੱਤਵ ਹੈ ਪੁਸਤਕਾਂ ਦਾ, ਪੜ੍ਹਨ ਦਾ। ਇਸ ਨਾਲ ਸਾਡੇ ਜੀਵਨ ਦੇ ਵਿੱਚ ਨਾ ਸਾਡੀ ਗਿਆਨ ਦੀ ਪਕੜ ਹੈ ਜਿਹੜੀ ਮਜ਼ਬੂਤ ਹੁੰਦੀ ਹੈ, ਪਰਫੈਕਸ਼ਨ ਆਉਂਦੀ, ਸਾਡੇ ਗਿਆਨ ਦਾ ਘੇਰਾ ਵਿਸ਼ਾਲ ਹੁੰਦਾ ਹੈ। ਇਹ ਸਾਡੇ ਮਾਨਸਿਕ ਬੌਧਿਕ ਵਿਕਾਸ ਦੇ ਵਿੱਚ ਹਿੱਸਾ ਪਾਉਂਦੀਆਂ ਨੇ, ਮਾਨਸਿਕ ਤੇ ਬੌਧਿਕ ਵਿਕਾਸ ਵਿੱਚ। ਹੁਣ ਆਪਾਂ ਗੱਲ ਕਰੀਏ ਜਾਣ ਪਛਾਣ ਤੋਂ ਬਾਅਦ ਕੀ ਕੀਤਾ, ਪੁਸਤਕਾਂ ਦਾ ਮਹੱਤਵ। ਠੀਕ ਹੈ, ਅੱਗੇ ਹੈ ਪੁਸਤਕਾਂ ਦੀਆਂ ਕਿਸਮਾਂ। ਹੁਣ ਕਿਸਮਾਂ ਕਿਹੜੀਆਂ ਹੋਣੀਆਂ ਚਾਹੀਦੀਆਂ, ਕੋਈ ਦੱਸ ਸਕਦਾ ਤੁਹਾਡੇ ਚੋਂ? ਟਰਾਈ ਕਰਕੇ ਦੇਖੋ, ਪੁਸਤਕਾਂ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਬੇਟੇ? ਹਾਂਜੀ ਬੱਚੇ, ਨਹੀਂ ਕਿਸਮਾਂ, ਹਾਂ ਉਹ ਤਾਂ ਅਲੱਗ ਅਲੱਗ ਭਾਸ਼ਾਵਾਂ ਦੀਆਂ ਪੁਸਤਕਾਂ ਹੋਈਆਂ ਨਾ ਬੇਟੇ। ਹਾਂ ਆਰੀਅਨ ਨੇ ਕਿਹਾ ਅੰਗਰੇਜ਼ੀ ਦੀਆਂ ਪੁਸਤਕਾਂ, ਉਹ ਤਾਂ ਬੇਟੇ ਅਲੱਗ ਅਲੱਗ ਭਾਸ਼ਾਵਾਂ ਦੀਆਂ ਪੁਸਤਕਾਂ ਹੋ ਗਈਆਂ। ਯੈਸ ਯੈਸ, ਵੈਰੀ ਗੁੱਡ। ਹੋਰ ਪੁਸਤਕਾਂ ਕਿਹੜੀ ਕਿਹੜੀਆਂ ਹੋ ਸਕਦੀਆਂ? ਇੱਕ ਤਾਂ ਤੁਹਾਡੇ ਸਿਲੇਬਸ ਤੇ ਨਿਰਧਾਰਿਤ ਪੁਸਤਕਾਂ, ਜਿਹਦੇ ਨਾਲ ਤੁਸੀਂ ਇੱਕ ਕਲਾਸ ਤੋਂ ਦੂਸਰੀ ਕਲਾਸ ਵਿੱਚ ਇਮਤਿਹਾਨ ਦੇ ਕੇ ਇੱਕ ਕਲਾਸ ਤੋਂ ਦੂਸਰੀ ਕਲਾਸ 'ਚ ਜਾਂਦੇ ਹੋ, ਤੇ ਆਪਣੀ ਸਕੂਲ ਦੀ ਪੜ੍ਹਾਈ ਪੂਰੀ ਕਰਦੇ ਹੋ, ਸਕੂਲ ਦੀ ਪੜ੍ਹਾਈ ਤੋਂ ਬਾਅਦ ਉਚੇਰੀ ਪੜ੍ਹਾਈ ਪੂਰੀ ਕਰਦੇ ਹੋ, ਉਹਦੇ ਲਈ ਵੀ ਤੁਹਾਡੇ ਸਿਲੇਬਸ ਦੇ ਵੱਲੋਂ, ਤੁਹਾਡੇ CBSE ਬੋਰਡ ਵੱਲੋਂ ਤੁਹਾਡੇ ਸਿਲੇਬਸ ਵਿੱਚ ਵੱਖ ਵੱਖ ਵਿਸ਼ਿਆਂ ਦੀਆਂ ਪੁਸਤਕਾਂ ਨਿਰਧਾਰਿਤ ਕੀਤੀਆਂ ਹੋਈਆਂ। ਠੀਕ ਹੈ ਨਾ, ਉਹ ਪੜ੍ਹਨੀਆਂ ਤਾਂ ਤੁਹਾਡੇ ਸਕੂਲ ਵਿਦਿਆਰਥੀਆਂ ਲਈ ਜ਼ਰੂਰੀ ਨੇ, ਪਰ ਇਸ ਤੋਂ ਹਟ ਕੇ ਕਿਹੜੀਆਂ ਪੁਸਤਕਾਂ ਨੇ, ਕੋਈ ਦੱਸ ਸਕਦਾ? ਨਹੀਂ ਨਹੀਂ, ਕਿਹੜੀਆਂ ਕਿਹੜੀਆਂ ਪੁਸਤਕਾਂ? ਅਨੇਕਾਂ ਹੀ ਕਿਸਮਾਂ ਨੇ ਪੁਸਤਕਾਂ ਦੀਆਂ। ਤੁਸੀਂ ਆਪਣੀ ਲਾਇਬ੍ਰੇਰੀ 'ਚ ਵਿਜ਼ਿਟ ਕੀਤਾ, ਤੇ ਲਾਇਬ੍ਰੇਰੀ 'ਚ ਜਦੋਂ ਵਿਜ਼ਿਟ ਕਰਦੇ ਹੋ, ਤੁਹਾਡਾ ਲਾਇਬ੍ਰੇਰੀ ਪੀਰੀਅਡ ਵੀ ਆਉਂਦਾ ਨਾ ਕਈ ਵਾਰੀ, ਤੇ ਤੁਸੀਂ ਜਦੋਂ ਵਿਜ਼ਿਟ ਕਰਦੇ ਹੋ, ਉੱਥੇ ਅਲੱਗ ਅਲੱਗ ਕੈਟਾਲੋਗਸ ਬਣੇ ਹੋਏ ਆ, ਹੈ ਨਾ? ਉੱਥੇ ਬੇਟੇ ਤੁਹਾਡੇ ਸਿਲੇਬਸ ਦੀਆਂ ਅਲੱਗ ਨੇ ਕਿ 9th ਕਲਾਸ ਦੇ ਸਿਲੇਬਸ ਨਾਲ ਰਿਲੇਟਡ ਆ ਸੈਂਪਲ ਪੇਪਰ ਨੇ, ਆ ਪੁਸਤਕਾਂ ਨੇ। ਠੀਕ ਹੈ ਨਾ ਬੱਚੇ, ਇਸ ਤੋਂ ਇਲਾਵਾ ਵੀ ਨੇ ਪੁਸਤਕਾਂ, ਇਸ ਤੋਂ ਇਲਾਵਾ ਉੱਥੇ ਰਸਾਲੇ ਵੀ ਪਏ ਨੇ, ਮੈਗਜ਼ੀਨ ਵੀ ਪਏ ਨੇ, ਤੇ ਉਹ ਕਿਹੜੀਆਂ ਪੁਸਤਕਾਂ ਨੇ ਬੋਲੋ ਬੱਚੇ? ਪਾਠਕ੍ਰਮ ਤੋਂ ਬਿਨਾਂ ਜਿਹੜੀਆਂ ਸਾਡੇ ਜੀਵਨ ਨੂੰ ਇੱਕ ਨਵੀਂ ਸੇਧ ਦਿੰਦੀਆਂ ਨੇ, ਧਾਰਮਿਕ ਪੁਸਤਕਾਂ, ਹੋਰ ਵੱਖ ਵੱਖ ਵਿਦਵਾਨਾਂ ਦੀਆਂ ਪੁਸਤਕਾਂ, ਗੁਰੂਆਂ ਨਾਲ ਸੰਬੰਧਿਤ ਪੁਸਤਕਾਂ, ਮਹਾਂਪੁਰਸ਼ਾਂ ਨਾਲ ਸੰਬੰਧਿਤ ਪੁਸਤਕਾਂ, ਫੋਰ ਐਗਜ਼ਾਮਪਲ ਰਮਾਇਣ, ਮਹਾਭਾਰਤ। ਠੀਕ ਹੈ, ਜਿਸ ਨਾਲ ਅਸੀਂ ਆਪਣੀ ਸੰਸਕ੍ਰਿਤੀ ਨਾਲ ਜੁੜੀਏ, ਆਪਣੇ ਵਿਰਸੇ ਨਾਲ ਜੁੜੀਏ, ਪੰਜਾਬੀ ਸੱਭਿਆਚਾਰ ਨੂੰ ਜੀਵਤ ਰੱਖਣ ਵਾਲੀਆਂ, ਆਪਣੇ ਵਿਰਸੇ ਨਾਲ ਜੁੜਨ ਵਾਲੀਆਂ ਪੁਸਤਕਾਂ। ਠੀਕ ਹੈ, ਫਿਰ ਵੱਖ ਵੱਖ ਸਟੇਟਸ, ਵੱਖ ਵੱਖ ਦੇਸ਼ਾਂ ਦੇ ਕਲਚਰ ਤੋਂ ਜਾਣਨ ਬਾਰੇ ਪੁਸਤਕਾਂ, ਕੋਈ ਇੱਕ ਪੁਸਤਕ ਨਹੀਂ ਹੈ, ਅਨੇਕਾਂ ਹੀ ਪੁਸਤਕਾਂ ਹਨ। ਉਹਦੇ ਵਿੱਚ ਅੰਗਰੇਜ਼ੀ ਦੇ ਮਹਾਨ ਵਿਦਵਾਨ ਸ਼ੇਕਸਪੀਅਰ, ਹੈ ਨਾ, ਜੋਹਨ ਕੀਟਸ, ਤੁਸੀਂ ਪੜ੍ਹਦੇ ਹੀ ਹੋ, ਕੋਈ ਨੋਵਲ ਹੈ, ਕੋਈ ਨਾਟਕ ਹੈ, ਕੋਈ ਕਹਾਣੀ ਹੈ। ਠੀਕ ਹੈ, ਸਾਹਿਤ ਮੀਨਸ, ਸਾਹਿਤ ਕਿੱਥੋਂ ਮਿਲਦਾ? ਕਿਤਾਬਾਂ ਚੋਂ। ਸਾਹਿਤ ਕੀ ਕਰਦਾ ਫਿਰ ਸਮਾਜ ਦਾ? ਚਲੋ ਕੋਈ ਦੱਸ ਸਕਦਾ ਇਹਨੂੰ, ਸੈਂਟੈਂਸ ਨੂੰ ਕੰਪਲੀਟ ਕਰੋ। ਸਾਹਿਤ ਸਮਾਜ ਦਾ ਪ੍ਰਗਟਾਵਾ ਹੈ, ਸਮਾਜ ਦਾ ਦਰਪਣ ਹੈ। ਠੀਕ ਹੈ, ਸਾਹਿਤ, ਤੇ ਸਾਹਿਤ ਕੀ ਹੈ? ਪੁਸਤਕਾਂ, ਨਾਵਲ, ਨਾਟਕ, ਕਹਾਣੀ, ਕਵਿਤਾ, ਲੋਕ ਗੀਤ, ਇਹ ਸਾਰੇ ਕਿਹਦੇ ਰੂਪ ਨੇ ਬੇਟੇ? ਕਿਹਦੇ ਰੂਪ ਨੇ? ਸਾਹਿਤ ਦੇ। ਸਮਝ ਆ ਗਈ? ਕੀ ਲਿਖੋਗੇ? ਕੌਣ ਰਿਪੀਟ ਕਰੇਗਾ ਪੁਸਤਕਾਂ ਦੀਆਂ ਕਿਸਮਾਂ? ਤੁਹਾਡੇ ਚੋਂ ਕੌਣ ਰਿਪੀਟ ਕਰੇਗਾ ਬੇਟੇ? ਯੈਸ ਬੱਚੇ, ਰਿਪੀਟ ਕਰੋ, ਰੇਜ ਯੋਰ ਹੈਂਡਸ ਕਿ ਪੁਸਤਕਾਂ ਕਿਹੜੀ ਕਿਹੜੀ ਕਿਸਮਾਂ ਨੇ। ਨੰਬਰ 1 ਤੇ ਕੀਤਾ ਆਪਾਂ ਜਾਣ ਪਛਾਣ ਜਾਂ ਭੂਮਿਕਾ, ਜਿਹਦੇ ਵਿੱਚ ਦੱਸਿਆ ਕਿ ਸਾਡਾ ਗਿਆਨ ਦਾ ਘੇਰਾ ਵਿਸ਼ਾਲ ਕਰਨ ਲਈ ਸਾਨੂੰ ਪੁਸਤਕਾਂ ਪੜ੍ਹਨੀਆਂ ਜ਼ਰੂਰੀ ਨੇ, ਕਿਉਂਕਿ ਗਿਆਨ ਹੀ ਈਸ਼ਵਰ ਹੈ, ਗਿਆਨ ਹੀ ਆਨੰਦ ਹੈ, ਗਿਆਨ ਹੀ ਜੀਵਨ ਮੁਕਤੀ ਹੈ। ਠੀਕ ਹੈ, ਫਿਰ ਆਪਾਂ ਗੱਲ ਕੀਤੀ ਪੁਸਤਕਾਂ ਦਾ ਮਹੱਤਵ ਕੀ ਹੈ, ਹੁਣ ਆਪਾਂ ਗੱਲ ਕੀਤੀ ਪੁਸਤਕਾਂ ਦੀਆਂ ਕਿਸਮਾਂ ਬਾਰੇ। ਕੌਣ ਦੱਸੇਗਾ ਜੋ ਆਪਾਂ ਹੁਣੇ ਹੁਣੇ ਚਰਚਾ ਕੀਤੀ ਹੈ? 3-4 ਲਾਈਨ 'ਚ ਬੋਲੋ ਬੇਟੇ।
सब तो पहला की लिखोगे? पुस्तकां अनेका किस्मां दीआं हुंदीआं हन, जिस विच सब तो पहला असीं किहड़ियां पुस्तकां पढ़दे हां? स्टूडेंट्स किहड़ियां पुस्तकां पढ़दे ने विद्यार्थी जीवन विच? अपनी सिलेबस नाल संबंधी निर्धारित कीतियां इह पुस्तकां, अपने पाठक्रम अनुसार निर्धारित कीतियां पुस्तकां पढ़नियां जरूरी ने, जो कि सानूं इक जमात तों दूजी जमात वल लै जांदियां ने। ठीक है, जिथे कि असीं वख वख विशेआं नाल संबंधित ज्ञान हासिल करदे हां। ठीक है, पुस्तकां पढ़ के पर जीवन जाच सोहनी बनाने लई, इस तों हट के आपां कहिंदे आ ना कि आपां जिंदगी च लियाकत सिखनी है, जीवन विच विचरना है, जीवन विच नवी सेध लैण लई, नवे विचारां नूं ग्रहण करन लई, अपनी जिंदगी दा मार्गदर्शक करन लई, अपने सिलेबस तों हट के सानूं महापुरखां दीआं, संतां महात्मां दीआं, गुरुआं दीआं, योधियां दीआं, सच्चे देश भगतां दीआं, नोट करो, साहित्यकारां दीआं, फिलोसफरां दीआं दे जीवन फलसफे नूं तो जाणू होने लई सानूं पुस्तकां पढ़नियां जरूरी ने। ठीक है, इह पुस्तकां इहदे विच शामिल हुंदियां ने, वख वख किस्मां दीआं पुस्तकां जिहड़ियां कि सानूं हरेक युग दे विच, हरेक युग दे विच जिहड़ी मर्जी पीढ़ी आ जाए इक्को जिही लगन नाल पढ़ियां ते विचारियां जांदियां ने। ठीक है, पीढ़ी दर पीढ़ी चलदियां ने। ठीक है बच्चे, हुण आपां गल करिए पुस्तकां दे लाभ, हुण आपां लाभ करनी है, चलो लाभ दसो किहड़े किहड़े हो सकदे। हाँ जी बेटे, लाभ, वेरी गुड, ज्ञान विच वाधा, ज्ञान दा घेरा विशाल करदियां ने, ज्ञान च वाधा, सच्चा साथी, किथे सच्चा साथी ने साडी एकलता दा सर, जे आपां सफर ते भी जा रहे हैं ना, जे साडे कोल इक चंगी पुस्तक पढ़न लई होगी ना, अजकल तां बच्चों नूं मोबाइल दा जनून है, मोबाइल तो हटके जे असीं पुस्तक पढ़न लग जाइए तां जीवन नूं इक नवीं शेप मिलदी है, ते साडा सफर भी है, ईजीली सफर तय हो जाता है, कोई साढ़े नाल नहीं है, सच्चा साथी नहीं साडा, इकलता दा साथी, दोस्त मित्र तो फिर भी मुसीबत आते साडा साथ छड़ जांदे ने, पर जो असी पुस्तकां तो पढ़िया होया वह सानू हिम्मत दिंदियां ने। अगला की है, मुकाबले की भावना पैदा करदियां ने साडे अंदर, प्रतियोगितावां विच भाग लैंदी, जदों असी वख वख तरह दीआं पुस्तकां पढ़दे हां सानू पता चलदा है कि इह जिंदगी दे विच ਜਿਹੜੇ ਵੱਡੇ ਵੱਡੇ ਵਿਦਵਾਨ ਨੇ ਉਹ ਕਿਵੇਂ ਗਰੀਬੀ ਦੀ ਸਥਿਤੀ ਵਿੱਚ ਵੀ ਪੁਸਤਕਾਂ ਪੜ੍ਹ ਪੜ੍ਹ ਕੇ, ਜਿਹਨਾਂ ਨੂੰ ਜਿਵੇਂ ਆਪਾਂ ਰਵਿੰਦਰ ਨਾਥ ਟੈਗੋਰ ਦੀ ਜੀਵਨੀ ਪੜ੍ਹੀ ਸੀ, ਤੁਸੀਂ ਪੜ੍ਹੀ ਸੀ, ਜਿਹਨੂੰ ਸਕੂਲ ਜਾਣਾ ਪਸੰਦ ਨਹੀਂ ਸੀ, ਇੱਕ ਰਵਿੰਦਰ ਨਾਥ ਟੈਗੋਰ ਦੀ ਜੀਵਨੀ ਪੜ੍ਹੀ, ਹੋਰ ਵੀ ਅਜਿਹੇ ਵਿਦਵਾਨ ਹੋਏ ਨੇ ਜਿਹਨਾਂ ਦੀ ਜੀਵਨੀ ਤੋਂ ਸਾਨੂੰ ਪਤਾ ਲੱਗਦਾ ਕਿ ਸਕੂਲ ਜਾਣਾ ਚੰਗਾ ਨਹੀਂ ਸੀ ਲੱਗਦਾ, ਉਹ ਘਰ ਬੈਠ ਕੇ ਪੁਸਤਕਾਂ ਪੜ੍ਹ ਲਈ, ਕੁਦਰਤ ਦੇ ਸੰਗ ਬੈਠ ਕੇ, ਇਕੱਲਤਾ ਵਿੱਚ ਬੈਠ ਕੇ, ਨਾਲੇ ਕੁਦਰਤ ਨੂੰ ਨਿਹਾਰਿਆ, ਨਾਲ ਪੁਸਤਕਾਂ ਪੜ੍ਹੀਆਂ ਵੱਖ ਵੱਖ ਮਹਾਂਪੁਰਖਾਂ ਦੀਆਂ, ਸੰਤਾਂ ਦੀਆਂ। ਠੀਕ ਹੈ ਨਾ, ਹੁਣ ਜਿਵੇਂ ਤੁਸੀਂ ਕੱਲ੍ਹ ਦਾ ਸੁਣਿਆ ਕਿ ਲਤਾ ਮੰਗੇਸ਼ਕਰ ਜੀ ਦੁਨੀਆਂ 'ਚ ਨਹੀਂ ਰਹੇ, ਹੈ ਨਾ, ਇੱਕ ਜਿਹਨੂੰ ਰੱਬ ਦਾ ਗਲਾ ਮਿਲਿਆ ਹੋਇਆ ਸੀ, ਜਿਹਨੇ ਫਿਲਮ ਇੰਡਸਟਰੀ ਨੂੰ 70 ਈਅਰਸ ਦਿੱਤੇ ਆ, 70 ਸਾਲ ਉਹਨੇ ਦੇਣ ਰਹੀ ਉਹਦੀ ਫਿਲਮ ਇੰਡਸਟਰੀ ਨੂੰ, ਔਰ 30 ਭਾਸ਼ਾਵਾਂ ਵਿੱਚ ਉਹਨੇ ਸੌਂਗ ਗਾਏ ਆ, ਪਰ ਉਹ ਸਕੂਲ ਨਹੀਂ ਸੀ ਗਈ, ਸਕੂਲ ਜਾਣਾ ਨਸੀਬ ਹੋਇਆ ਸੀ, ਪਰ ਸਕੂਲ ਵਿੱਚ ਆਪਣੀ ਛੋਟੀ ਸਿਸਟਰ ਨੂੰ ਲੈ ਕੇ ਗਈ ਤਾਂ ਉਹਨੂੰ ਲੱਗਿਆ ਕਿ ਇਹ ਲਿਜਾਣਾ ਅਲਾਊਡ ਨਹੀਂ ਹੋ ਕਿ ਮੈਂ ਸਕੂਲ ਜਾਣਾ ਹੀ ਨਹੀਂ ਹੈ, ਘਰ ਬੈਠ ਕੇ ਹੀ ਸੰਗੀਤ ਦੇ ਨਾਲ ਨਾਲ, ਅਤੇ ਸੰਗੀਤ ਸਿੱਖਣਾ ਵੀ ਇੱਕ ਆਪਣੇ ਆਪ ਵਿੱਚ ਸਿੱਖਿਆ ਪ੍ਰਾਪਤ ਕੀਤੀ, ਪਰ ਸੰਗੀਤ ਦੇ ਨਾਲ ਨਾਲ ਉਸਨੇ ਆਪਣੇ ਗਿਆਨ ਦਾ ਘੇਰਾ ਵਿਸ਼ਾਲ ਕਰਨ ਲਈ ਬਹੁਤ ਸਾਰੇ ਵਿਦਵਾਨਾਂ ਦੀਆਂ, ਬਹੁਤ ਸਾਰੇ ਗੁਰੂਆਂ ਦੀਆਂ, ਬਹੁਤ ਸਾਰੇ ਮਹਾਂਪੁਰਖਾਂ ਦੀਆਂ, ਠੀਕ ਹੈ, ਪੁਸਤਕਾਂ ਪੜ੍ਹੀਆਂ। ਅਤੇ ਦੇਖੋ ਇੱਕ ਸਾਡੇ ਲਈ ਇੱਕ ਮਿਸਾਲ ਹੈ ਕਿ ਸਾਦਾ ਜੀਵਨ ਕਿਵੇਂ ਜਿਉਣਾ, ਇਹ ਸਾਦਾ ਜੀਵਨ ਜਿਉਣਾ ਸਿਖਾਉਂਦੀਆਂ ਸਾਨੂੰ ਪੁਸਤਕਾਂ, ਸਾਡੇ ਅੰਦਰ ਸਵੈ ਵਿਸ਼ਵਾਸ ਦੀ, ਮੁਕਾਬਲੇ ਦੀ ਭਾਵਨਾ, ਸਵੈ ਵਿਸ਼ਵਾਸ ਦੀ ਭਾਵਨਾ ਪੈਦਾ ਕਰਦੀਆਂ ਨੇ, ਹਿੰਮਤ ਦਿੰਦੀਆਂ ਨੇ, ਸਵੈ ਵਿਸ਼ਵਾਸ ਦੀ ਭਾਵਨਾ ਜਗਾਉਂਦੀਆਂ ਨੇ ਪੁਸਤਕਾਂ, ਕਿ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜਾ ਵਿਅਕਤੀ ਪੁਸਤਕਾਂ ਪੜ੍ਹਦਾ ਹੈ ਨਾ, ਉਹ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਆਸਾਨੀ ਨਾਲ ਸਫਲ ਹੋ ਸਕਦਾ ਹੈ, ਉਸ ਦੇ ਅੰਦਰ ਚੰਗੀ ਬੋਲਚਾਲ ਪੈਦਾ ਹੁੰਦੀ ਹੈ, ਚੰਗਾ ਸਲੀਕਾ ਪੈਦਾ ਹੁੰਦਾ ਹੈ, ਇਹ ਸਭ ਕੁਝ ਕਿਵੇਂ, ਜਦੋਂ ਅਸੀਂ ਚੰਗੇ ਲੋਕਾਂ ਦੀਆਂ ਪੁਸਤਕਾਂ ਪੜ੍ਹਦੇ ਹਾਂ। ਹੁਣ ਇੱਥੇ ਇੱਕ ਪੁਆਇੰਟ ਰਹਿ ਗਿਆ, ਪੁਸਤਕਾਂ ਦੀ ਚੋਣ, ਜਿੱਥੇ ਪੁਸਤਕਾਂ ਦੀ ਕਿਸਮ ਸੀ ਨਾ, ਪੁਸਤਕਾਂ ਦੀ ਚੋਣ ਕਰਨੀ ਜ਼ਰੂਰੀ ਹੈ ਕਿ ਅਸੀਂ ਪੁਸਤਕਾਂ ਪੜ੍ਹਨੀਆਂ ਕੀ ਹਨ, ਪੁਸਤਕਾਂ ਦੀ ਚੋਣ ਕਰਨੀ ਤਾਂ ਬਹੁਤ ਜ਼ਰੂਰੀ ਹੈ, ਕਿ ਜੇ ਆਪਾਂ ਚੰਗੀਆਂ ਪੁਸਤਕਾਂ ਦੀ ਚੋਣ ਕਰਾਂਗੇ ਤਾਂ ਸਾਡੀ ਜ਼ਿੰਦਗੀ 'ਤੇ ਚੰਗਾ ਪ੍ਰਭਾਵ ਪਵੇਗਾ, ਅਤੇ ਜੇ ਅਸੀਂ ਮਾੜੀਆਂ ਪੁਸਤਕਾਂ ਦੀ ਚੋਣ ਕਰ ਲੈਂਦੇ,
ਮਾੜੇ ਜੇ ਲੱਚਰ ਗੀਤ ਹੈ ਨਾ, ਮਾੜੇ ਸੱਭਿਆਚਾਰ, ਪੱਛਮੀ ਸੱਭਿਅਤਾ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਹਾਂ ਅਤੇ ਉਹਦੇ ਅਨੁਸਾਰ ਸਾਡੀ ਸੋਚ ਵੀ ਉਹੋ ਜਿਹੀ ਹੋ ਨਿਬੜਦੀ ਹੈ। ਇਹ ਮਹਾਂਪੁਰਸ਼ਾਂ ਦੇ ਮਹਾਨ ਬਣਨ ਦਾ ਰਾਜ਼ ਰਹੀਆਂ ਨੇ ਪੁਸਤਕਾਂ। ਜੇ ਆਪਾਂ ਆਪਣੇ ਇਤਿਹਾਸ ਵੱਲ ਝਾਤ ਮਾਰੀਏ ਨਾ, ਭਾਵੇਂ ਆਪਣੇ ਦੇਸ਼ ਦੇ ਮਨਿਸਟਰਸ ਲੈ ਲਓ, ਡਾਕਟਰ ਮਨਮੋਹਨ ਸਿੰਘ, ਡਾਕਟਰ ਅਬਦੁਲ ਕਲਾਮ, ਪੰਡਿਤ ਜਵਾਹਰ ਲਾਲ ਨਹਿਰੂ, ਇਹ ਸਭ ਸਾਹਿਤ ਦੇ ਪ੍ਰੇਮੀ ਹੋਏ ਨੇ, ਸਾਹਿਤ ਦੇ ਪ੍ਰੇਮੀ, ਸਾਹਿਤ ਪੜ੍ਹ ਪੜ੍ਹ ਕੇ ਹੀ ਇਹ ਵਿਦਵਾਨ ਬਣੇ ਨੇ। ਅੱਛਾ, ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਪੰਜਾਬ ਦੇ ਸ਼ੇਰੇ ਪੰਜਾਬ, ਜਿਹਨਾਂ ਨੂੰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਦੇ ਰਾਜਾ ਹੋਏ ਨੇ, ਹੈ ਨਾ, ਪਰ ਉਹ ਪੜ੍ਹੇ ਲਿਖੇ ਨਹੀਂ ਸਨ। ਪਰ ਪੜ੍ਹੇ ਲਿਖਿਆਂ ਦੀ ਕੀ ਕਰਦੇ ਸਨ? ਕਦਰਦਾਨ ਸਨ, ਪੜ੍ਹੇ ਲਿਖਿਆਂ ਦੀ ਕਦਰ ਕਰਦੇ ਸਨ। ਆਪ ਪੜ੍ਹੇ ਲਿਖੇ ਨਹੀਂ ਸਨ, ਪਰ ਉਹਨਾਂ ਦੇ ਮਨ ਵਿੱਚ ਪੜ੍ਹੇ ਲਿਖਿਆਂ ਦੀ ਬਹੁਤ ਹੀ ਰਿਸਪੈਕਟ ਸੀ, ਕਦਰ ਸੀ। ਹੁਣ ਆਪਣੇ ਪੰਜਾਬੀ ਦੇ ਹੀ ਸਾਹਿਤਕਾਰ ਲੈ ਲਓ, ਭਾਈ ਵੀਰ ਸਿੰਘ ਜੀ, ਠੀਕ ਹੈ, ਵਾਰਿਸ ਸ਼ਾਹ, ਦਮੋਦਰ, ਕਿੰਨੀਆਂ ਰਚਨਾਵਾਂ ਤੁਸੀਂ ਪੜ੍ਹਦੇ ਹੋ। ਫਿਰ ਹਿੰਦੀ ਦੇ ਵਿੱਚ ਕਾਲੀਦਾਸ, ਮਹਾਦੇਵੀ ਵਰਮਾ, ਇੰਗਲਿਸ਼ ਦੇ ਵਿੱਚ ਸ਼ੇਕਸਪੀਅਰ, ਠੀਕ ਹੈ, ਬਹੁਤ ਸਾਰੇ ਨੇ ਵਿਦਵਾਨ ਜਿਹੜੇ ਕਿ ਜਿਨ੍ਹਾਂ ਦੇ ਕੋਲ ਗਿਆਨ ਦਾ ਭੰਡਾਰ ਸੀ। ਕਾਹਦੇ ਕਾਰਨ? ਕਿਉਂਕਿ ਲੇਖਕ ਹੋਏ ਨੇ, ਇਹਨਾਂ ਨੇ ਪੁਸਤਕਾਂ ਰਚੀਆਂ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਗਿਆਨ ਦੇਣ ਲਈ, ਗਿਆਨ ਦਾ ਭੰਡਾਰ ਦੇਣ ਲਈ ਇਹਨਾਂ ਨੇ ਆਪਣੀਆਂ ਜੀਵਨੀਆਂ ਵੀ ਰਚੀਆਂ, ਆਪਣੀਆਂ ਸਵੈ ਜੀਵਨੀਆਂ ਵੀ ਰਚੀਆਂ। ਸਵੈ ਜੀਵਨੀਆਂ ਰਚ ਕੇ ਸਾਨੂੰ ਜ਼ਿੰਦਗੀ ਵਿੱਚ ਇਕੱਲੇਪਨ ਨੂੰ ਦੂਰ ਕਰਨ ਲਈ ਜਿਉਣਾ ਸਿਖਾਇਆ ਹੈ। ਇਹਨਾਂ ਮਹਾਂਪੁਰਖਾਂ ਦੇ ਜੀਵਨ ਤੋਂ, ਇਹਨਾਂ ਵਿਦਵਾਨਾਂ ਦੇ ਜੀਵਨ ਤੋਂ ਸਾਨੂੰ ਇਹ ਪ੍ਰੇਰਣਾ ਮਿਲੀ ਹੈ। ਕੀ ਕਰਕੇ? ਪੁਸਤਕਾਂ ਪੜ੍ਹ ਕੇ ਹੀ। ਕਲੀਅਰ ਹੈ ਬੇਟੇ? ਉਸ ਤੋਂ ਬਾਅਦ ਦੇਖੋ ਪੁਸਤਕਾਂ ਦੀ ਚੋਣ ਕਿਵੇਂ ਕਰਨੀ ਹੈ। ਆਪਾਂ ਜਿਵੇਂ ਕੀਤਾ ਕਿ ਪੁਸਤਕਾਂ ਦੀ ਚੋਣ ਕਿਸ ਤਰ੍ਹਾਂ ਕਰਨੀ ਹੈ, ਕਿ ਪੁਸਤਕਾਂ ਤਾਂ ਇੱਕ ਵਧੀਆ ਸਮਾਜ ਦੀ ਸਿਰਜਕ ਹੁੰਦੀਆਂ ਨੇ, ਇਹ ਤਾਂ ਜੀਵਨ ਵਿੱਚ ਇਨਕਲਾਬੀ ਤਬਦੀਲੀ ਲਿਆਉਂਦੀਆਂ ਨੇ, ਕ੍ਰਾਂਤੀਕਾਰੀ ਤਬਦੀਲੀ ਲਿਆਉਂਦੀਆਂ ਨੇ। ਇੱਕ ਵਿਦਵਾਨ ਹੋਇਆ, ਅੰਗਰੇਜ਼ੀ ਦਾ ਵਿਦਵਾਨ ਕਹਿ ਲਓ, ਉਹਦਾ ਵਿਚਾਰ ਸੀ ਕਿ ਪੜ੍ਹਨਾ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਇਹ ਵੀ ਨੋਟ ਕਰ ਲਓ, ਪੜ੍ਹਨਾ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਪੜ੍ਹਨਾ ਚਾਹੀਦਾ ਕੀ ਹੈ, ਕੀ ਪੜ੍ਹਨਾ ਹੈ, ਇਹ ਕੋਈ ਕੋਈ ਜਾਣਦਾ ਹੈ। ਠੀਕ ਹੈ ਨਾ, ਤੁਸੀਂ ਸਾਰੇ ਹੀ ਪੜ੍ਹਦੇ ਹੋ। ਜਦੋਂ ਬੱਚਾ ਨਰਸਰੀ ਵਿੱਚ ਦਾਖਲਾ ਲੈਂਦਾ ਤਾਂ ਉਹ ਪੜ੍ਹਨਾ ਸਿੱਖ ਜਾਂਦਾ ਨਾ, ਕਲਾਸ ਵਿੱਚ ਬੈਠਣਾ ਸਿੱਖ ਜਾਂਦਾ। ਪੜ੍ਹਨਾ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਅਸੀਂ ਪੜ੍ਹਦੇ ਹਾਂ, ਕੁਛ ਨਾ ਕੁਛ ਨਿਊਜ਼ ਪੇਪਰ ਪੜ੍ਹਦੇ ਹਾਂ, ਰਸਾਲਾ ਪੜ੍ਹਦੇ ਹਾਂ, ਮੈਗਜ਼ੀਨ ਪੜ੍ਹਦੇ ਹਾਂ, ਪਰ ਪੜ੍ਹਨਾ ਕੀ ਹੈ ਜਿਸ ਨਾਲ ਜੀਵਨ ਨੂੰ ਇੱਕ ਨਵੀਂ ਦਿਸ਼ਾ ਮਿਲੇ, ਨਵੀਂ ਸੇਧ ਮਿਲੇ, ਉਹ ਪੜ੍ਹਨਾ ਹੈ। ਇਹ ਕੋਈ ਕੋਈ ਜਾਣਦਾ, ਇਸ ਲਈ ਪੁਸਤਕਾਂ ਦੀ ਚੋਣ ਕਰਨੀ ਬਹੁਤ ਜ਼ਰੂਰੀ ਹੈ। ਪੁਸਤਕਾਂ ਦੀ ਚੋਣ ਕਿਉਂ ਜੀ ਕਰਨੀ ਹੈ? ਘਟੀਆ ਪੁਸਤਕਾਂ ਦੀ ਚੋਣ ਨਹੀਂ ਕਰਨੀ, ਆਪਣੇ ਵਿਹਲੇ ਸਮੇਂ ਦੀ ਸਹਿਯੋਗ ਵਰਤੋਂ ਕਰਨ ਲਈ ਕਿਹੜੀਆਂ ਪੁਸਤਕਾਂ ਦੀ ਚੋਣ ਕਰਨੀ ਹੈ? ਆਪਣੇ ਸੱਭਿਆਚਾਰ ਨਾਲ, ਆਪਣੀ ਸੰਸਕ੍ਰਿਤੀ ਬਾਰੇ ਜਾਣੂ ਹੋਣ ਲਈ, ਆਪਣੇ ਦਿਮਾਗ ਨੂੰ ਰੋਸ਼ਨ ਕਰਨ ਲਈ। ਮਹਾਂਪੁਰਖਾਂ, ਸੰਤਾਂ, ਮਹਾਤਮਾ, ਗੁਰੂਆਂ, ਯੋਧਿਆਂ, ਸੂਰਬੀਰਾਂ ਦਾ ਜੀਵਨ ਫਲਸਫਾ ਪੜ੍ਹੀਏ, ਨਾ ਕਿ ਅਸੀਂ ਮਾੜੀਆਂ ਪੁਸਤਕਾਂ ਪੜ੍ਹੀਏ ਜਿਸ ਨਾਲ ਪੜ੍ਹ ਕੇ ਸਾਡੇ ਸਮੇਂ ਦੀ ਵੀ ਬਰਬਾਦੀ ਹੋਵੇ, ਸਾਡੇ ਦਿਮਾਗ ਦੀ ਵੀ, ਸਾਡਾ ਆਚਰਣ ਵੀ ਵਿਗੜੇ। ਕਹਿੰਦੇ ਇੱਕ ਅੱਗ ਹੈ ਨਾ, ਅੱਗ ਨਾਲ ਅਸੀਂ ਖਾਣਾ ਵੀ ਬਣਾ ਸਕਦੇ ਹਾਂ, ਹੋਰ ਅੱਗ ਨਾਲ ਕੀ ਹੈ ਬੇਟੇ? ਯੈਸ, ਅੱਗ ਹੈ ਜਿਹੜੀ ਸਾਨੂੰ ਦੋਨੋਂ ਪਾਸੇ ਦਿਖਾਉਂਦੀ ਹੈ, ਅੱਗ ਹੈ ਜਿਹੜੀ ਅਸੀਂ ਖਾਣਾ ਬਣਾਉਣ ਦੇ ਵੀ ਕੰਮ ਆਉਂਦੀ ਹੈ, ਅੱਗ ਘਰਾਂ ਨੂੰ ਸਾੜ ਵੀ ਦਿੰਦੀ ਹੈ। ਠੀਕ ਹੈ, ਜੇ ਇਹਦੀ ਸਹੀ ਵਰਤੋਂ ਨਾ ਕੀਤੀ ਜਾਵੇ। ਇਸੇ ਤਰ੍ਹਾਂ ਹੀ ਪੁਸਤਕਾਂ ਨੇ, ਪੁਸਤਕਾਂ ਵੀ ਕੀ ਨੇ, ਸਾਡੇ ਗਿਆਨ ਨੂੰ ਰੋਸ਼ਨ ਵੀ ਕਰ ਸਕਦੀਆਂ, ਗਿਆਨ ਦਾ ਘੇਰਾ ਵਿਸ਼ਾਲ ਕਰ ਸਾਡੇ ਦਿਮਾਗ ਨੂੰ ਰੋਸ਼ਨ ਵੀ ਕਰ ਸਕਦੀਆਂ, ਸਾਡੀ ਸੋਚ ਨੂੰ ਖਰਾਬ ਕਰਕੇ ਸਾਡਾ ਆਚਰਣ ਵੀ ਵਿਗਾੜ ਸਕਦੀਆਂ। ਇਸ ਕਰਕੇ ਪੁਸਤਕਾਂ ਦੀ ਚੋਣ ਬੜੀ ਹੀ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਹੁਣ ਆਪਾਂ ਗੱਲ ਕਰੀਏ ਕਿ ਜੇ ਪੁਸਤਕਾਂ ਪੜ੍ਹਨੀਆਂ ਨੇ, ਪੁਸਤਕਾਂ ਦੇ ਆਪਾਂ ਇੰਨੇ ਲਾਭ ਕਰ ਲਏ ਕਿ ਸਾਡੀ ਇਕੱਲਤਾ ਦਾ ਸਾਥੀ ਨੇ, ਸਾਡਾ ਸੱਚਾ ਸਾਥੀ ਨੇ, ਸਾਡਾ ਮਾਰਗ ਦਰਸ਼ਕ ਕਰਦੀਆਂ ਨੇ, ਸਾਡੇ ਅੰਦਰ ਮੁਕਾਬਲੇ ਦੀ ਭਾਵਨਾ ਪੈਦਾ ਕਰਦੀਆਂ ਨੇ, ਪ੍ਰਤੀਯੋਗਤਾ ਵਿੱਚ ਅਸੀਂ ਭਾਗ ਲੈਣ ਦੇ ਲਈ ਸਾਡੇ ਅੰਦਰ ਹਿੰਮਤ, ਦਲੇਰੀ, ਦ੍ਰਿੜਤਾ ਵਰਗੇ ਗੁਣ ਪੈਦਾ ਕਰਦੀਆਂ ਨੇ, ਸਾਡੇ ਆਚਰਣ ਦਾ ਵਿਕਾਸ ਕਰਦੀਆਂ ਨੇ, ਸਾਡੇ ਅੰਦਰ ਸਵੈ ਵਿਸ਼ਵਾਸ ਪੈਦਾ ਕਰਦੀਆਂ ਨੇ। ਫਿਰ ਗੱਲ ਕਰੀਏ ਕਿ ਹੁਣ ਪੁਸਤਕਾਂ ਪੜ੍ਹਨ ਲਈ ਕੀ ਕੀਤਾ ਜਾਏ, ਉਪਰਾਲਾ ਕੀ ਕੀਤਾ ਜਾਏ। ਇੱਕ ਘਰੇਲੂ ਲਾਇਬ੍ਰੇਰੀ ਦੀ ਲੋੜ ਹੈ, ਘਰ ਵਿੱਚ ਲਾਇਬ੍ਰੇਰੀ ਦੀ ਲੋੜ ਹੈ। ਪੁਸਤਕਾਂ ਦੀ ਕਲੈਕਸ਼ਨ ਕਰਨੀ ਹੈ ਕਿ ਜਿਹੜੀ ਤੁਹਾਨੂੰ ਸਟੂਡੈਂਟ ਲਾਈਫ ਦੇ ਵਿੱਚ ਮਨੀ ਮਿਲਦੀ ਹੈ, ਜਿਹੜੀ ਤੁਸੀਂ ਇੱਧਰ ਉੱਧਰ ਪਾਰਟੀਆਂ 'ਤੇ ਵੇਸਟ ਕਰਦੇ ਹੋ, ਉਹਦੇ ਨਾਲੋਂ ਇੱਕ ਚੰਗੀਆਂ ਪੁਸਤਕਾਂ ਖਰੀਦੀਆਂ ਜਾਣ, ਚੰਗੀਆਂ ਪੁਸਤਕਾਂ ਦੀ ਕਲੈਕਸ਼ਨ ਕੀਤੀ ਜਾਏ।
ਘਰ ਵਿੱਚ ਇੱਕ ਪ੍ਰੋਪਰ ਜਗ੍ਹਾ ਬਣਾਈ ਜਾਵੇ ਜਿੱਥੇ ਕਿ ਘਰ ਦੇ ਸਾਰੇ ਮੈਂਬਰ ਹੀ ਫਾਇਦਾ ਉਠਾ ਸਕਣ। ਠੀਕ ਹੈ, ਘਰ ਦੀ ਸਾਜ ਸਜਾ ਜਿਹੜੀ ਸਜਾਵਟ ਹੈ ਉਹਦੀਆਂ ਵੀ ਪੁਸਤਕਾਂ ਮਿਲਦੀਆਂ ਨੇ, ਖਾਣਾ ਬਣਾਉਣ ਦੀਆਂ ਪੁਸਤਕਾਂ। ਠੀਕ ਹੈ, ਤਰ੍ਹਾਂ ਤਰ੍ਹਾਂ ਦਾ ਖਾਣਾ ਅਸੀਂ ਕਿੱਦਾਂ ਬਣਾਉਣਾ ਹੈ, ਘਰ ਵਿੱਚ ਸਾਫ਼ ਸਫਾਈ ਕਿੱਦਾਂ ਰੱਖਣੀ ਹੈ, ਤੇ ਬਾਗਬਾਨੀ ਦੀਆਂ ਪੁਸਤਕਾਂ। ਬਾਗਬਾਨੀ ਸਮਝਦੇ ਹੋ ਕਿਸ ਤਰ੍ਹਾਂ ਆਪਾਂ ਆਪਣੇ ਘਰ ਦੇ ਬਾਹਰ ਬਗੀਚਾ ਲਗਾਉਣਾ ਹੈ, ਰੁੱਖ ਲਗਾਉਣੇ ਨੇ, ਕਿਆਰੀਆਂ ਨੂੰ ਸਾਫ਼ ਸੁਥਰਾ ਕਿਵੇਂ ਰੱਖਣਾ, ਉਹ ਬਾਗਬਾਨੀ ਦੀਆਂ। ਕਿ ਫੁੱਲਾਂ ਦੀ ਆਪਾਂ ਦੇਖ ਰੇਖ ਕਿੱਦਾਂ ਕਰਨੀ ਹੈ। ਠੀਕ ਹੈ, ਬਗੀਚਾ ਜਿਹੜਾ ਘਰ ਦੇ ਕੋਠੇ 'ਤੇ ਵੀ ਬਣਾਇਆ ਜਾ ਸਕਦਾ, ਅਜਿਹੀਆਂ ਪੁਸਤਕਾਂ ਆਪਾਂ ਵਿਹਲੇ ਸਮੇਂ 'ਚ ਪੜ੍ਹ ਸਕਦੇ ਹਾਂ। ਠੀਕ ਹੈ, ਇਸ ਕਰਕੇ ਘਰੇਲੂ ਲਾਇਬ੍ਰੇਰੀ ਬਣਾਉਣੀ ਬਹੁਤ ਜ਼ਰੂਰੀ ਹੈ। ਘਰੇਲੂ ਲਾਇਬ੍ਰੇਰੀ ਸਮਝਦੇ ਹੋ ਆਪਣੀ ਪਰਸਨਲ ਲਾਇਬ੍ਰੇਰੀ, ਘਰ ਦੇ ਵਿੱਚ ਹੀ ਲਾਇਬ੍ਰੇਰੀ, ਵੱਖ ਵੱਖ ਵਿਸ਼ਿਆਂ ਨਾਲ ਸੰਬੰਧਿਤ ਪੁਸਤਕਾਂ ਨੂੰ ਇਕੱਠੇ ਕਰਨਾ। ਔਰ ਤੁਸੀਂ ਹੋਰ ਦੇਖੋ ਆਪਣੇ ਸਟੂਡੈਂਟ ਲਾਈਫ 'ਚ ਆਪਣੇ ਜਿਹੜੇ ਵੱਖ ਵੱਖ ਵਿਸ਼ੇ ਪੜ੍ਹਦੇ ਨਾ, ਉਹਦੇ ਲਈ ਹੋਰ ਨੌਲੇਜ ਅਪਡੇਟ ਕਰਨ ਲਈ, ਆਪਣਾ ਗਿਆਨ ਦਾ ਘੇਰਾ ਵਿਸ਼ਾਲ ਕਰਨ ਲਈ ਤੁਸੀਂ ਸਾਇੰਸ ਦੀਆਂ ਕਿੰਨੇ ਪੁਸਤਕਾਂ ਹੋਰ ਪੜ੍ਹਦੇ ਹੋ। ਇੱਕ ਪੁਸਤਕ ਨਾਲ ਤੁਹਾਡੀ ਸੰਤੁਸ਼ਟੀ ਹੁੰਦੀ ਹੈ? ਤੁਸੀਂ ਜਿਹੜੇ ਅਲੱਗ ਅਲੱਗ ਐਕਸਟਰਾ ਕੁਐਸਚਨਸ ਕਰਨ ਦੇ ਲਈ ਸੈਂਪਲ ਪੇਪਰ ਵੀ ਲੈਂਦੇ ਹੋ? ਵੱਖ ਵੱਖ ਜਿਹੜੇ ਪਬਲਿਸ਼ਰ ਨੇ ਉਹਨਾਂ ਦੀਆਂ ਪੁਸਤਕਾਂ ਪੜ੍ਹਦੇ ਹੋ? ਠੀਕ ਹੈ, ਤਾਂ ਜੋ ਅਸੀਂ ਜ਼ਿੰਦਗੀ ਵਿੱਚ ਇੱਕ ਚੰਗਾ ਰੁਤਬਾ ਵੀ ਹਾਸਲ ਕਰੀਏ ਤੇ ਜੀਵਨ ਵਿੱਚ ਇੱਕ ਚੰਗੇ ਇਨਸਾਨ ਬਣੀਏ। ਸੋ ਸਾਰਾਂਸ਼ ਕੀ ਹੋਏਗਾ ਐਂਡ ਤੇ? ਸਾਰਾਂਸ਼ ਕੀ ਹੈ ਕਿ ਅੱਜ ਕੱਲ੍ਹ ਲੋਕ ਕਹਿੰਦੇ ਨੇ ਅਜੋਕੇ ਸਮੇਂ ਵਿੱਚ ਟੈਕਨੋਲੋਜੀ ਦਾ ਬੜਾ ਪ੍ਰਭਾਵ ਹੋ ਗਿਆ ਕਿ ਕੰਪਿਊਟਰ ਨੇ ਸਾਰਿਆਂ ਕਿਤਾਬਾਂ ਦੀ ਵੀ ਥਾਂ ਲੈ ਲਈ ਹੈ, ਕਿ ਜੋ ਬੱਚੇ ਫੀਡ ਕਰਦੇ ਨੇ ਕੰਪਿਊਟਰ ਤੇ ਫੀਡ ਕਰਦੇ ਨੇ, ਕਿ ਇੰਟਰਨੈਟ ਦੀ ਤਾਰ ਜੁੜਨ ਦੇ ਨਾਲ ਜਿਹੜਾ ਤੁਹਾਨੂੰ ਵਿਸ਼ਾ ਚਾਹੀਦਾ ਉਹਦੇ ਨਾਲ ਸੰਬੰਧਿਤ ਤੁਸੀਂ ਗਿਆਨ ਹਾਸਲ ਕਰ ਸਕਦੇ। ਪਰ ਉਹ ਗੱਲ ਨਹੀਂ ਪੈਂਦੀ, ਜਿੰਨਾ ਮਰਜ਼ੀ ਨਿਊ ਟੈਕਨੋਲੋਜੀ ਆ ਜਾਏ, ਕੰਪਿਊਟਰ ਆ ਜਾਏ, ਪਰ ਪੁਸਤਕਾਂ ਦਾ ਮਹੱਤਵ ਖਤਮ ਨਹੀਂ ਹੋ ਜਾਣਾ। ਪੁਸਤਕਾਂ ਪੜ੍ਹਨੀਆਂ ਹੀ ਪੈਣੀਆਂ ਨੇ। ਕੰਪਿਊਟਰ ਤੋਂ ਅਸੀਂ ਪੂਰਾ ਗਿਆਨ ਹਾਸਲ ਨਹੀਂ ਕਰ ਸਕਦੇ, ਆਪਣੇ ਜੀਵਨ ਨੂੰ ਉੱਚਾ ਸੁੱਚਾ ਨਹੀਂ ਬਣਾ ਸਕਦੇ, ਆਪਣੀ ਜੀਵਨ ਨੂੰ ਸੇਧ ਨਹੀਂ ਦੇ ਸਕਦੇ। ਇਹ ਸਭ ਕੁਝ ਪੁਸਤਕਾਂ ਦੇ ਨਾਲ ਹੀ ਅਸੀਂ ਆਪਣੇ ਜੀਵਨ ਨੂੰ ਸੁੰਦਰ ਬਣਾ ਸਕਦੇ ਹਾਂ, ਆਪਣੇ ਵਿਦਿਆਰਥੀ ਜੀਵਨ ਨੂੰ ਸੁੰਦਰ ਬਣਾ ਕੇ ਇੱਕ ਆਦਰਸ਼ ਵਿਦਿਆਰਥੀ ਬਣ ਸਕਦੇ ਹਾਂ, ਤੇ ਇੱਕ ਸੱਚੇ ਸੁੱਚੇ ਨਾਗਰਿਕ, ਸਮਾਜ ਸੇਵਕ, ਇੱਕ ਚੰਗੇ ਇਨਸਾਨ ਬਣ ਸਕਦੇ ਹਾਂ। ਵਧੀਆ ਦੋਸਤਾਂ ਤੋਂ ਬਿਨਾਂ ਤਾਂ ਗੁਜ਼ਾਰਾ ਹੋ ਸਕਦਾ? ਜੇ ਜ਼ਿੰਦਗੀ 'ਚ ਦੋਸਤ ਸਾਥ ਛੱਡ ਗਏ ਨੇ ਉਹਨਾਂ ਤੋਂ ਬਿਨਾਂ ਤਾਂ ਅਸੀਂ ਗੁਜ਼ਾਰਾ ਕਰ ਲਵਾਂਗੇ, ਪਰ ਪੁਸਤਕਾਂ, ਵਧੀਆ ਪੁਸਤਕਾਂ ਤੋਂ ਬਿਨਾਂ ਅਸੀਂ ਗੁਜ਼ਾਰਾ ਨਹੀਂ ਕਰ ਸਕਦੇ। ਉਹਨਾਂ ਤੋਂ ਬਿਨਾਂ ਜੀਵਨ ਕੀ ਹੈ? ਵਿਅਰਥ ਹੈ। ਕਲੀਅਰ ਹੈ? ਇਹ ਤਾਂ ਇੱਕ ਜਹਾਜ਼ ਦਾ ਕੰਮ ਕਰਦੀਆਂ ਨੇ, ਜਿਹੜੀ ਸਾਡਾ ਗੁਰੂ ਗ੍ਰੰਥ ਸਾਹਿਬ, ਆਪਾਂ ਕਹਿੰਦੇ ਸਾਡਾ ਜਹਾਜ਼ ਹੈ ਗੁਰੂ ਗ੍ਰੰਥ ਸਾਹਿਬ, ਰਮਾਇਣ, ਮਹਾਭਾਰਤ, ਜਿੰਨੀਆਂ ਵੀ ਮਹਾਨ ਪੁਸਤਕਾਂ ਨੇ ਸਾਡੇ ਲਈ ਜਹਾਜ਼ ਦਾ ਕੰਮ ਕਰਦੀਆਂ ਨੇ, ਜੋ ਕਿ ਸਾਨੂੰ ਦੁੱਖ ਸੁੱਖ ਵੇਲੇ ਜਿੱਥੇ ਕਿਤੇ ਵੀ ਹੋਏ ਸਾਨੂੰ ਪਾਰ ਲੰਘਾਉਂਦੀਆਂ ਨੇ, ਮੁਸੀਬਤ ਵਿੱਚੋਂ ਪਾਰ ਲੰਘਾਉਂਦੀਆਂ ਨੇ ਪੁਸਤਕਾਂ, ਜਿਹਨਾਂ ਵਿੱਚੋਂ ਅਸੀਂ ਵਿਚਾਰ ਵੀ ਪੜ੍ਹਦੇ ਹਾਂ, ਚੰਗੇ ਵਿਚਾਰ, ਮਹਾਂਪੁਰਖਾਂ ਦੇ ਵਿਚਾਰ ਪੜ੍ਹਦੇ ਹਾਂ, ਗੁਰੂ ਸਾਹਿਬਾਨ ਦੇ ਵਿਚਾਰ ਪੜ੍ਹਦੇ ਹਾਂ, ਕਿ ਮੁਸੀਬਤ ਸਮੇਂ ਘਬਰਾਉਣਾ ਨਹੀਂ ਚਾਹੀਦਾ। ਕਲੀਅਰ ਹੈ ਬੇਟੇ? ਇਸ ਕਰਕੇ ਆਪਣੇ ਸੁਨਹਿਰੀ ਭਵਿੱਖ ਦੀ ਸਿਰਜਣਾ ਕਰਨ ਲਈ ਵਿਦਿਆਰਥੀਆਂ ਨੂੰ ਆਪਣੇ ਅੰਦਰ ਪੜ੍ਹਨ ਦੀ ਰੁਚੀ ਪੈਦਾ ਕਰਨੀ ਜ਼ਰੂਰੀ ਹੈ। ਡਨ ਹੋ ਗਿਆ ਬੱਚੇ? ਹੁਣ ਇਹਦੇ ਤੋਂ ਤੁਸੀਂ ਪੱਤਰ ਵੀ ਕਰ ਲਓਗੇ ਆਪਣੇ ਦੋਸਤ ਮਿੱਤਰ ਨੂੰ ਜੋ ਲਿਖਣਾ ਹੈ। ਠੀਕ ਹੈ, ਆਪਣੇ ਦੋਸਤ ਨੂੰ ਲਿਖਣਾ, ਮਿੱਤਰ ਨੂੰ ਲਿਖਣਾ ਕਿ ਉਹਨੂੰ ਚੰਗੇ ਸਮੇਂ ਦੀ ਵਰਤੋਂ ਕਰਨੀ ਹੈ, ਸਮੇਂ ਦੀ ਕਦਰ ਕਰਦੇ ਹੋਏ ਪੁਸਤਕਾਂ ਪੜ੍ਹਨ ਦੇ ਲਈ ਪ੍ਰੇਰਨਾ ਹੈ। ਇਹਦੇ ਨਾਲ ਤੁਸੀਂ 2-3 ਪੱਤਰ ਤੁਹਾਡੇ ਕਵਰ ਹੋ ਜਾਣੇ ਹੈ ਬੇਟੇ। ਠੀਕ ਹੈ ਬੱਚੇ, ਹੁਣ ਆਪਾਂ ਗੱਲ ਕਰੀਏ, ਆਪਣਾ ਲੇਖ ਕੰਪਲੀਟ ਹੋ ਗਿਆ ਸੀ, ਨਾਨਕ ਦੁਖਿਆ ਸਭ ਸੰਸਾਰ, ਹਾਂ ਬੱਚੇ ਕਰ ਲਿਆ ਸੀ ਨਾ, ਹੁਣ ਆਪਾਂ ਹਾਹਾ ਭਾਗ ਮੁਹਾਵਰੇ ਕਰ ਲਈਏ ਥੋੜੇ ਜਿਹੇ ਜਿਹੜੇ ਰਹਿੰਦੇ। ਹਾਂ, ਕਿੰਨੇ ਤੱਕ ਕੀਤੇ ਸੀ ਬੋਲੋ? ਯੈਸ ਬੇਟੇ, ਕਿੰਨੇ ਤੱਕ ਕਰ ਲਏ ਸੀ ਬੱਚੇ? 20 ਤੱਕ। ਤੇ ਆਪਾਂ ਕਿਹਾ ਸੀ ਹਾਹਾ ਭਾਗ ਆਪਾਂ 30 ਤੱਕ ਹੀ ਕਰ ਲੈਂਦੇ ਹਾਂ ਅੱਜ, ਸੱਸਾ ਭਾਗ ਸਾਰੇ। ਔਰ ਜਿਹੜਾ ਥਰਸਡੇ ਨੂੰ ਟੈਸਟ ਹੋਣਾ ਨਾ ਤੁਹਾਡਾ, ਟੈਸਟ ਦੇ ਵਿੱਚ ਸਿਰਜਣਾ ਇਕਾਂਗੀ ਦੇ ਪਾਤਰਾਂ ਦੀ ਪਾਤਰ ਸਾਰੀ ਆਉਣੀ ਹੈ। ਠੀਕ ਹੈ, ਔਰ ਪਲੱਸ ਕਵਿਤਾਵਾਂ ਜਿਹੜੀਆਂ ਨੇ ਨਾ, ਕਾਵ ਰਚਨਾਵਾਂ 2 ਨੇ ਆਪਣੀਆਂ, ਕਿਹੜੀਆਂ ਕਿਹੜੀਆਂ ਦੱਸ ਸਕਦੇ ਹੋ? ਇੱਕ ਤਾਂ ਲੇਟੈਸਟ ਹੀ ਕੀਤੀ ਹੈ ਬੇਟੇ, ਮਾਤਾ ਗੁਜਰੀ ਦੀ ਕਿਸ ਦੀ ਲਿਖੀ ਹੋਈ ਹੈ? ਨੰਦ ਲਾਲ ਨੂਰਪੁਰੀ। ਠੀਕ ਹੈ, ਮਾਤਾ ਗੁਜਰੀ ਜੀ ਜੋ ਕਿ ਬੱਚਿਆਂ ਦੇ ਦਾਦੀ ਜੀ ਹੋਏ ਨੇ, ਸਾਹਿਬਜ਼ਾਦਿਆਂ ਦੇ ਦਾਦੀ ਜੀ। ਔਰ ਦੂਸਰੀ ਰਚਨਾ ਆਪਾਂ PT3 ਚ ਕੀਤੀ ਹੋਈ ਆ, ਉਹ ਰਿਵਾਈਜ਼ ਕਰਨੀ ਹੈ। ਕਿਹੜੀ ਕੀਤੀ ਹੈ?
ਦੋ ਹੀ ਰਚਨਾਵਾਂ ਆਪਣੀਆਂ ਕਾਵ ਰਚਨਾਵਾਂ ਔਰ ਉਹਨਾਂ ਵਿੱਚੋਂ ਵਨ ਮਾਰਕ ਕੁਐਸਚਨਸ ਹੀ ਆਣੇ ਆ, ਵੱਡੇ ਪ੍ਰਸ਼ਨ ਨਹੀਂ ਆਣੇ। ਦੱਸੋ ਕਿਹੜੀ ਹੈ? ਹਾਂਜੀ ਬੱਚੇ ਕੌਣ ਦੱਸੇਗਾ? ਜੇਸ਼ ਕਿਹੜੀ ਕਿਹੜੀ ਰਚਨਾ ਪੜ੍ਹੀ ਆਪਾਂ? ਕਾਵ ਰਚਨਾ ਇੱਕ PT3 ਚ ਵੀ ਆਪਾਂ ਐਗਜ਼ਾਮ ਦਿੱਤੇ ਨਾ ਬੱਚੇ। ਹਾਂਜੀ ਦਿਵਿਆ ਕਿਹੜੀ ਰਚਨਾ ਪੜ੍ਹੀ ਹੈ ਬੇਟੇ? ਨਵੀਂ ਪੁਰਾਣੀ ਤਹਿਜ਼ੀਬ। ਨਵੀਂ ਪੁਰਾਣੀ ਤਹਿਜ਼ੀਬ, ਕਿ ਸਾਡੀ ਪੁਰਾਣਾ ਸੱਭਿਆਚਾਰ ਕੀ ਹੈ ਤੇ ਨਵੇਂ ਤਹਿਜ਼ੀਬ ਕੀ ਹੈ, ਉਹਦੇ ਚ ਫਰਕ ਦੱਸਾਇਆ। ਔਰ ਲੰਬੀ ਕਵਿਤਾ ਸੀ, ਕਿਸਦੀ ਲਿਖੀ ਹੋਈ ਸੀ? ਚਲੋ ਇਹ ਕਵੀ ਦਾ ਨਾਮ ਦੱਸੋ, ਕਵੀ ਦਾ ਨਾਮ। ਕੱਲ ਦੀ ਕਲਾਸ ਆਪਾਂ ਦੋਨੋਂ ਰਚਨਾਵਾਂ ਰਿਵਾਈਜ਼ ਕਰਨੀਆਂ ਹਨ। ਹਾਂਜੀ ਰਿਅੰਸ਼ਿਕਾ ਦੱਸੇਗੀ। ਰਿਅੰਸ਼ਿਕਾ ਮੈਮ, ਵਿਧਾਤਾ ਸਿੰਘ ਧੀਰ। ਯੈਸ, ਵਿਧਾਤਾ ਸਿੰਘ ਧੀਰ ਦੀ ਲਿਖੀ ਹੋਈ ਹੈ ਕਿਹੜੀ ਰਚਨਾ? ਨਵੀਂ ਪੁਰਾਣੀ ਤਹਿਜ਼ੀਬ। ਇਹ ਆਪਾਂ ਕੱਲ ਦੀ ਕਲਾਸ ਵਿੱਚ ਰਿਵਾਈਜ਼ ਕਰਾਂਗੇ। ਕੱਲ ਦੀ ਕਲਾਸ ਤੁਸੀਂ ਕਿਹੜੀ ਬੁੱਕ ਨਾਲ ਜੁਆਇਨ ਕਰੋਗੇ? ਸਾਹਿਤ ਮਾਲਾ ਬੁੱਕ ਨਾਲ ਤੇ ਗ੍ਰਾਮਰ ਬੁੱਕ ਨਾਲ, ਠੀਕ ਹੈ? ਕਿਉਂਕਿ ਗ੍ਰਾਮਰ ਬੁੱਕ 'ਚ ਆਪਾਂ ਮੁਹਾਵਰੇ ਵੀ ਰਿਵਾਈਜ਼ ਕਰਾਂਗੇ, ਠੀਕ ਹੈ? ਹੁਣ ਆਪਾਂ ਗੱਲ ਕਰੀਏ ਹਾਹਾ ਭਾਗ ਮੁਹਾਵਰੇ, ਜਿਹੜੇ ਕਿ ਆਪਾਂ 20 ਤੋਂ ਬਾਅਦ ਕਰਨੇ, 30 ਤੱਕ ਟੋਟਲ ਕਰਨੇ ਹਨ। ਯੈਸ ਬੇਟੇ, ਆਪਾਂ 20 ਤੱਕ ਤੇ ਸੀ, ਹਾਜ਼ਰੀ ਭਰਨੀ ਤੱਕ। ਹਾਜ਼ਰੀ ਭਰਨੀ ਦਾ ਵਾਕ ਬਣਾਓਗੇ? ਕੌਣ ਦੱਸੇਗਾ? ਹਾਜ਼ਰੀ ਭਰਨੀ। ਔਰ ਆਪਾਂ ਡੇ ਬਿਫੋਰ ਯੈਸਟਰਡੇ ਵਾਕ ਤਰ੍ਹਾਂ ਤਰ੍ਹਾਂ ਦੇ ਬਣਾਏ ਸੀ ਕਿ ਆਪਣੇ ਚੌਗਿਰਦੇ ਨੂੰ ਫੋਕਸ ਕਰਕੇ, ਆਪਣੀ ਸਟੂਡੈਂਟ ਲਾਈਫ ਨੂੰ ਫੋਕਸ ਕਰਕੇ, ਆਪਣੇ ਆਲੇ ਦੁਆਲੇ ਨੂੰ ਫੋਕਸ ਕਰਕੇ ਸਿੰਪਲ ਵਾਕ ਬਣਾਉਣੇ ਆ। ਔਰ ਪੇਪਰ ਵਿੱਚ ਇਹਦੀ ਕਿੰਨੇ ਨੰਬਰ ਦੀ ਵੇਟੇਜ ਹੈ? ਕਿੰਨੇ ਨੰਬਰ ਦੀ ਵੇਟੇਜ ਹੈ ਬੇਟੇ ਮੁਹਾਵਰਿਆਂ ਦੀ? 6 ਨੰਬਰ ਦੀ, ਠੀਕ ਹੈ? 6 ਮਾਰਕਸ ਦੇ ਮੁਹਾਵਰੇ ਆਉਣੇ ਆ ਔਰ 4 ਨੰਬਰ ਦੇ ਵਿਸਮਿਕ ਆਉਣੇ ਆ। ਦੋ ਹੀ ਟੋਪਿਕ ਹੈ ਤੁਹਾਡੇ ਗ੍ਰਾਮਰ ਦੇ। ਯੈਸ ਬੇਟੇ ਬੋਲੋ, ਹਾਜ਼ਰੀ ਭਰਨੀ ਦਾ ਵਾਕ ਬਣਾਓ, ਸੇਵਾ ਵਿੱਚ ਰਹਿਣਾ। ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਸੀ ਕਿ ਜੇ ਆਪਾਂ ਰੂਟੀਨ ਵਿੱਚ ਬਾਕੀ ਸਾਰੇ ਕੰਮ ਕਰਦੇ ਹਾਂ ਤੇ ਹੋਰ ਕਿੱਥੇ ਜਾ ਕੇ ਹਾਜ਼ਰੀ ਭਰਨੀ ਜ਼ਰੂਰੀ ਹੈ? ਯੈਸ ਬ੍ਰਿਜੇਸ਼ ਦਾ ਆਂਸਰ ਬਿਲਕੁਲ ਸਹੀ, ਕਿ ਗੁਰੂ ਘਰ ਵਿੱਚ, ਮੰਦਿਰ ਗੁਰਦੁਆਰੇ ਹਾਜ਼ਰੀ ਭਰਨੀ ਜ਼ਰੂਰੀ ਹੈ। ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਹੈ, ਠੀਕ ਹੈ? ਮੋਰਨਿੰਗ ਵੀ, ਕਈ ਤਾਂ ਜਿਹੜੇ ਗੁਰਮੁਖ ਲੋਕ ਨੇ ਉਹ 2 ਟਾਈਮ ਜਿਹੜੇ ਹਾਜ਼ਰੀ ਭਰਦੇ ਆ, ਕਿ ਸਵੇਰੇ ਵੀ ਸ਼ੁਕਰਾਨਾ ਕਿ ਵਾਹਿਗੁਰੂ ਤੇਰੀ ਕਿਰਪਾ ਦੇ ਨਾਲ ਰਾਤ ਸੁੱਖ ਦੀ ਬਤੀਤ ਹੋਈ, ਦਿਨ ਚੜਿਆ, ਦਿਨ ਸੁੱਖ ਦਾ ਬਤੀਤ ਹੋਏ, ਫਿਰ ਰਾਤ ਨੂੰ ਫਿਰ ਹਾਜ਼ਰੀ ਭਰਨੀ ਹੈ ਤੇ ਅਰਦਾਸ ਕਰਨੀ ਹੈ। ਇਹਦਾ ਮਤਲਬ ਗੁਰੂ ਘਰ ਵਿੱਚ ਹਾਜ਼ਰੀ ਭਰਨੀ ਵੀ ਸਾਡੇ ਲਈ ਜ਼ਰੂਰੀ ਹੈ। ਅੱਗੇ ਕਰੀਏ ਬੇਟੇ ਹਾਮੀ ਭਰਨੀ। ਚਲੋ ਹਾਮੀ ਭਰਨੀ, ਇੱਕ ਹੁੰਦਾ ਆਪਾਂ ਸਾਖੀ ਭਰਨੀ ਕੀਤਾ ਸੀ ਸੱਸਾ ਭਾਗ ਵਿੱਚ, ਸਾਖੀ ਭਰਨੀ, ਇੱਕ ਹਾਹਾ ਭਾਗ 'ਚ ਹਾਮੀ ਭਰਨੀ। ਥੋੜ੍ਹਾ ਜਿਹਾ ਫਰਕ ਹੈ ਇਹਨਾਂ 'ਚ, ਕੋਈ ਦੱਸ ਸਕਦਾ? ਯੈਸ ਬੇਟੇ, ਸਾਖੀ ਭਰਨੀ ਤੇ ਹਾਮੀ ਭਰਨੀ, ਸੱਸਾ ਭਾਗ ਆਲਰੇਡੀ ਆਪਾਂ ਕਰ ਚੁੱਕੇ ਹਾਂ। ਕੌਣ ਦੱਸੇਗਾ? ਸਾਖੀ ਭਰਨੀ ਤੇ ਹਾਮੀ ਭਰਨੀ ਵਿੱਚ ਫਰਕ। ਸਾਖੀ ਭਰਨੀ ਦਾ ਮਤਲਬ ਵੀ ਹੁੰਦਾ ਗਵਾਹੀ ਦੇਣੀ। ਸਾਡਾ ਸਿੱਖ ਇਤਿਹਾਸ ਸਿੱਖਾਂ ਦੀ ਕੁਰਬਾਨੀ ਦੀ ਕੀ ਭਰਦਾ ਹੈ? ਸਾਖੀ ਭਰਦਾ। ਤੇ ਜਲਿਆਂ ਵਾਲਾ ਬਾਗ ਕਾਹਦੀ ਸਾਖੀ ਭਰਦਾ? ਜਲਿਆਂ ਵਾਲਾ ਬਾਗ ਉਹ ਵੀ ਕੁਰਬਾਨੀ ਦੀ ਸਾਖੀ ਭਰਦਾ ਕਿ ਸਾਡੇ ਜਿਹੜੇ ਨਿਹੱਥੇ ਨਿਰਦੋਸ਼ ਲੋਕ ਮਾਰੇ ਗਏ ਆ, ਠੀਕ ਹੈ? ਨਿਹੱਥੇ ਨਿਰਦੋਸ਼ ਲੋਕਾਂ ਨੇ ਮਾਰੇ ਜਾਣ ਦੀ ਸਾਖੀ ਭਰਦਾ। ਪਰ ਹਾਮੀ ਭਰਨਾ ਕੀ ਹੈ? ਹਾਮੀ ਭਰਨਾ, ਯੈਸ, ਹਾਂ ਕਰਨੀ, ਸਾਥ ਦੇਣਾ, ਕਿਸੇ ਦੀ ਜ਼ਮਾਨਤ ਦੇਣੀ। ਇੱਥੇ ਜ਼ਮਾਨਤ ਦੇਣੀ, ਐਗਜੈਕਟ ਮੀਨਿੰਗ, ਕਿ ਭਰੀ ਕਚਹਿਰੀ ਵਿੱਚ, ਭਰੀ ਪੰਚਾਇਤ ਵਿੱਚ, ਕਚਹਿਰੀ ਵਿੱਚ, ਅਦਾਲਤ ਵਿੱਚ ਉਸਨੇ ਆਪਣੇ ਭਰਾ ਦੀ ਹਾਮੀ ਭਰੀ ਕਿ ਇਸਨੇ ਕੋਈ ਗਲਤੀ ਨਹੀਂ ਕੀਤੀ। ਇਮਾਨਦਾਰ ਲੋਕਾਂ ਦੀ ਹਾਮੀ ਇਮਾਨਦਾਰ ਲੋਕ ਹੀ ਭਰ ਸਕਦੇ ਨੇ। ਸਾਨੂੰ ਹਮੇਸ਼ਾ ਇਮਾਨਦਾਰ ਲੋਕਾਂ ਦੀ ਹਾਮੀ ਭਰਨੀ ਚਾਹੀਦੀ ਹੈ, ਝੂਠਿਆਂ ਦੀ ਨਹੀਂ। ਝੂਠੇ ਦੀ ਹਾਮੀ ਕੌਣ ਭਰਦਾ? ਝੂਠੇ ਦੀ ਹਾਮੀ ਝੂਠਾ ਹੀ ਭਰਦਾ ਹੈ। ਸੋ ਈਜ਼ੀ ਹਨਾ, ਵਾਕ ਕਿੰਨਾ ਸੌਖਾ ਬਣ ਜਾਂਦਾ। ਨੈਕਸਟ ਵਨ ਇਜ਼ ਹਿੱਕ ਕੱਢ ਕੇ ਤੁਰਨਾ। ਹਿੱਕ ਕੱਢ ਕੇ ਕਿਵੇਂ? ਆਕੜ ਕੇ ਤੁਰਨਾ, ਆਕੜ ਕੇ ਤੁਰਨਾ। ਕੌਣ ਤੁਰ ਸਕਦਾ ਆਕੜ ਕੇ? ਬੋਲੋ ਬੱਚੇ, ਹਿੱਕ ਕੱਢ ਕੇ ਤੁਰਨਾ ਹੈ ਨਹੀਂ, ਇੱਕ ਘਮੰਡੀ ਵੀ ਤੁਰਦੇ ਆ, ਹੋਰ ਵੀ ਤੁਰ ਸਕਦੇ ਆ। ਜਿਹੜੇ ਸੱਚੇ ਹੁੰਦੇ ਆ ਉਹ ਵੀ ਤਾਂ ਹਿੱਕ ਕੱਢ ਕੇ ਤੁਰਦੇ। ਉਹਨਾਂ ਨੂੰ ਕਿਸੇ ਪੰਜਾਬੀ ਅਣਖੀ ਕੌਮ ਹੈ, ਹਿੱਕ ਕੱਢ ਕੇ ਤੁਰਦੇ ਨੇ, ਪੰਜਾਬੀਆਂ ਨੂੰ ਕੋਈ ਵੰਗਾਰ ਸਕਦਾ? ਠੀਕ ਹੈ ਨਾ, ਜੱਟ ਲੋਕ, ਠੀਕ ਹੈ, ਸਿੱਖ ਕੌਮ ਹਿੱਕ ਕੱਢ ਕੇ ਤੁਰਨਾ। ਤੇ ਜੇਕਰ ਕੋਈ ਇਲਾਕੇ ਦਾ ਪ੍ਰਧਾਨ ਬਣ ਗਿਆ, ਜਦੋਂ ਦਾ ਪ੍ਰਧਾਨ ਬਣਿਆ, ਕੋਈ MLA ਬਣਿਆ, ਕੋਈ ਕੁਰਸੀ ਮਿਲ ਗਈ, ਉਹ ਵੀ ਹਿੱਕ ਕੱਢ ਕੇ ਤੁਰਦੇ ਨੇ, ਠੀਕ ਹੈ ਬੱਚੇ? ਹੁਣ ਆਪਾਂ ਇਹ ਕੱਲ ਦੀ ਕਲਾਸ 'ਚ ਕੰਪਲੀਟ ਕਰਾਂਗੇ, ਹਾਹਾ ਭਾਗ ਮੁਹਾਵਰੇ।
बेटे जेडे बच्चे ऑनलाइन स्टूडेंट्स ने अपनी नोटबुक टाइमली सबमिट करवा देना बच्चे, ठीक है? थैंक यू सो मच।